ਕਈ ਵਾਰੀ ਸਾਨੂੰ ਨੀਂਦ ਨਹੀਂ ਆਉਂਦੀ ਤੇ ਜੇ ਕਿਤੇ ਆ ਵੀ ਜਾਏ ਤੇ ਫਿਰ ਬੰਦਾ ਰਾਤ ਨੂੰ 2-3 ਵਾਰੀ ਉੱਠਦਾ। ਤੇ ਜੇ ਤੁਸੀਂ ਵੀ ਉਹਨਾਂ 'ਚੋਂ ਇੱਕ ਹੋ ਜੇ ਨੀਂਦ ਨਾਲ ਸਟਰਗਲ ਕਰ ਰਹੇ ਹੋ ਤੇ ਇਹ ਵੀਡੀਓ ਅੱਜ ਦੀ ਤੁਹਾਡੇ ਲਈ ਆ। ਤੇ ਆਪਾਂ ਸੋਚਦੇ ਹਾਂ ਕਿ ਨੀਂਦ ਸਿਰਫ ਆਰਾਮ ਕਰਨ ਲਈ ਹੈ, ਨਹੀਂ, ਇਹਦੇ ਬਹੁਤ ਸਾਰੇ ਹੈਲਥ ਬੈਨੀਫਿਟ ਆ ਜੋ ਇਸ ਵੀਡੀਓ 'ਚ ਦੱਸਾਂਗੇ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਸਲਾਮ। ਮੈਂ ਤੁਹਾਡਾ ਆਪਣਾ ਹਾਕਮ ਸਿੰਘ। ਅੱਜ ਅਸੀਂ ਗੱਲ ਕਰਾਂਗੇ ਕਿ ਨੀਂਦ ਦੀ, ਕਿ ਨੀਂਦ ਸਾਡੇ ਲਈ ਕਿੰਨੀ ਜ਼ਰੂਰੀ ਹੈ ਤੇ ਆਪਣੇ ਕਿੰਨੇ ਘੰਟੇ ਸੌਣਾ ਚਾਹੀਦਾ, ਕੁਛ ਟਿਪਸ ਜਿਹਦੇ ਨਾਲ ਸਾਨੂੰ ਵਧੀਆ ਨੀਂਦ ਆ ਸਕੇ ਤੇ ਜੇ ਸਾਡੀ ਨੀਂਦ ਪੂਰੀ ਨਹੀਂ ਹੁੰਦੀ ਤੇ ਉਹਦੇ ਕੀ ਨੁਕਸਾਨ ਨੇ। ਜਦੋਂ ਅਸੀਂ ਦਿਨੇ ਕੋਈ ਕੰਮ ਵਗੈਰਾ ਕਰਦੇ ਹਾਂ ਤੇ ਸਾਡੇ ਜਿਹੜੇ ਸਰੀਰ ਦੇ ਸੈੱਲ ਆ ਉਹ ਟੁੱਟ ਜਾਂਦੇ ਆ, ਉਹਨਾਂ ਨੂੰ ਜਾਂ ਹਾਰਮੋਨਸ ਜਿਹੜੇ ਇੰਬੈਲੈਂਸ ਹੋ ਜਾਂਦੇ ਆ। ਜਦੋਂ ਅਸੀਂ ਰਾਤ ਨੂੰ ਸੌਂਦੇ ਹਾਂ, ਸਰੀਰ ਨੂੰ ਰੈਸਟ ਦਿੰਦੇ ਹਾਂ ਤੇ ਸਰੀਰ ਰਿਪੇਅਰ ਹੁੰਦਾ, ਜਿਹੜੇ ਹਾਰਮੋਨਸ ਵਗੈਰਾ ਸਾਡੇ ਸਰੀਰ ਦੇ ਉਹ ਬੈਲੈਂਸ ਹੋਣ ਨੂੰ ਉਹਨਾਂ ਨੂੰ ਸਮਾਂ ਮਿਲਦਾ ਤੇ ਜਿਹੜੇ ਸੈੱਲ ਆ ਉਹ ਸਰੀਰ ਰਿਪੇਅਰ ਕਰਦਾ ਕਿ ਅਗਲੇ ਦਿਨ ਹੈ ਨਾ ਬੰਦਾ ਵਧੀਆ ਤੰਦਰੁਸਤ ਤਰੋ-ਤਾਜ਼ਾ ਹੋਵੇ। ਤੇ ਜੇ ਅਸੀਂ ਆਪਣੇ ਸਰੀਰ ਨੂੰ ਉਹ ਟਾਈਮ ਨਹੀਂ ਦੇ ਰਹੇ ਜਾਂ ਚੰਗੀ ਸਾਡੀ ਨੀਂਦ ਨਹੀਂ ਚੰਗੀ ਤਰ੍ਹਾਂ ਸਾਡੀ ਪੂਰੀ ਹੋ ਰਹੀ ਤੇ ਉਹਦਾ ਇਹ ਹੋਵੇਗਾ ਕਿ ਤੁਹਾਡਾ ਜਿਹੜਾ ਆਪਣੇ ਮੈਟਾਬੋਲਿਜ਼ਮ ਆ, ਜਿਹੜਾ ਤੁਹਾਡੇ ਸਰੀਰ ਨੂੰ ਭਾਰ ਕੰਟਰੋਲ ਕਰਨ 'ਚ ਮਦਦ ਕਰਦਾ ਕਿ ਜੋ ਤੁਸੀਂ ਖਾਓ ਉਹਨੂੰ ਪਚਾ ਕੇ ਹੈ ਨਾ ਐਨਰਜੀ 'ਚ ਕਨਵਰਟ ਕਰਨਾ, ਮੈਟਾਬੋਲਿਜ਼ਮ ਸਲੋ ਹੋ ਜਾਂਦਾ। ਜਿਹੜੇ ਇੱਕ ਤੁਹਾਡੇ ਕੋਰਟੀਸੋਲ ਆ ਸਰੀਰ 'ਚ, ਕਿ ਉਹ ਕੋਰਟੀਸੋਲ ਹਾਰਮੋਨ ਜਿਹੜੇ ਸਟ੍ਰੈਸ ਹਾਰਮੋਨਸ ਹੁੰਦੇ ਨੇ ਕਿ ਜਿਹਦੇ ਨਾਲ ਬੰਦਾ ਥੋੜ੍ਹਾ ਪੈਨਿਕ ਜਿਹਾ, ਹੈਜ਼ੀਟੈਂਟ ਜਿਹਾ ਰਹਿੰਦਾ, ਕਿ ਰਿਲੈਕਸ ਨਹੀਂ ਹੋ ਪਾਉਂਦਾ। ਜਿਵੇਂ ਹੁੰਦਾ ਨਹੀਂ ਕਈ ਵਾਰੀ ਕਿ ਆਪਣੇ ਟੈਨਸ਼ਨ ਜਿਹੀ ਲੱਗੀ ਰਹਿੰਦੀ, ਪਤਾ ਵੀ ਨਹੀਂ ਕੋਈ ਹੈ ਵੀ ਨਹੀਂ ਟੈਨਸ਼ਨ, ਪਰ ਮਾਈਂਡ ਇੱਦਾਂ ਫਰੈਸ਼ ਜਿਹਾ ਨਹੀਂ ਹੋ ਰਿਹਾ ਤੇ ਉਹ ਕੋਰਟੀਸੋਲ ਆਪਣਾ ਜਿਹੜਾ ਸਟ੍ਰੈਸ ਹਾਰਮੋਨ ਉਹ ਹਾਈ ਰਹਿੰਦਾ। ਤੇ ਆਪਣੇ ਕਿ ਜੇ ਨੀਂਦ ਨਾ ਪੂਰੀ ਹੋਏ ਸਾਡੇ ਮੂਡ ਇਫੈਕਟ ਹੁੰਦਾ। ਸਾਡੇ ਜਿਹੜੇ ਕੋਈ ਆਪਾਂ ਜੇ ਤੁਸੀਂ ਜਿਮ ਵਗੈਰਾ ਜਾਂਦੇ ਹੋ, ਤੁਹਾਡੀ ਮਸਲ ਰਿਕਵਰੀ ਨਹੀਂ ਉਨੀ ਪੂਰੀ ਤੇਜ਼ ਹੋ ਰਹੀ। ਤੇ ਇਸ ਕਰਕੇ ਕਿ ਜਿਹੜੇ ਨੀਂਦ ਆ ਬਹੁਤ ਜ਼ਿਆਦਾ ਜ਼ਰੂਰੀ ਸਾਨੂੰ। ਕਈ ਵਾਰੀ ਅਸੀਂ ਇੱਦਾਂ ਹੁੰਦਾ ਕਿ ਜਿਵੇਂ ਖਾਸ ਕਰ ਜੇ ਕੋਈ ਵੇਟ ਰਿਡਿਊਸ ਕਰਨ ਦੀ ਕੋਸ਼ਿਸ਼ ਕਰ ਰਿਹਾ, ਕਿ ਉਹ ਬੰਦਾ ਹਰ ਚੀਜ਼ ਟਰਾਈ ਕਰ ਰਿਹਾ ਹੁੰਦਾ, ਕਿ ਉਹਨੂੰ ਹੁੰਦਾ ਕਿ ਯਾਰ ਮੈਂ ਖਾਣ ਵੀ ਹੈ ਨਾ ਆਪਣਾ ਜੋ ਵੀ ਚੰਗੀਆਂ ਚੀਜ਼ਾਂ ਸਿਰਫ ਉਹੀ ਖਾ ਰਿਹਾ ਵਾਂ, ਐਕਸਰਸਾਈਜ਼ ਵੀ ਕਰ ਰਿਹਾ ਤੇ ਪਰ ਫਿਰ ਵੀ ਵੇਟ ਵਗੈਰਾ ਕੰਟਰੋਲ ਕਿਉਂ ਨਹੀਂ ਹੋ ਰਿਹਾ ਜਾਂ ਮੈਨੇਜ ਕਿਉਂ ਨਹੀਂ ਹੋ ਰਿਹਾ। ਜਾਂ ਖਿਡਾਰੀ ਹੁੰਦੇ ਕਈ ਵਾਰੀ ਕਿ ਆਪਣੀ ਪ੍ਰੈਕਟਿਸ ਬਹੁਤ ਵਧੀਆ ਕਰਦੇ ਆ, ਆਪਣੀ ਡਾਈਟ ਵੀ ਵਧੀਆ, ਪਰ ਉਹਨਾਂ ਦੀ ਜਿਹੜੀ ਖੇਡ 'ਚ ਆ ਉਹਦੇ 'ਚ ਆਪਣੀ ਇੰਪਰੂਵਮੈਂਟ ਨਹੀਂ ਹੋ ਰਹੀ ਹੁੰਦੀ। ਅਤੇ ਉਹ ਇੱਕ ਬੜਾ ਵੱਡਾ ਉਹਦਾ ਕਿ ਸਾਡੀ ਕਈ ਵਾਰੀ ਨੀਂਦ ਨਹੀਂ ਪੂਰੀ ਹੁੰਦੀ। ਜੇ ਸਾਡੀ ਨੀਂਦ ਨਾ ਪੂਰੀ ਹੋਏਗੀ ਤਾਂ ਉਹ ਸਰੀਰ ਦੀ ਰਿਪੇਅਰ ਨਹੀਂ ਹੋ ਰਹੀ। ਜਦੋਂ ਆਪਣੇ ਖਾਸ ਕਰਕੇ ਕਿ ਜੇ ਵੇਟ ਗੇਨ 'ਚ ਕਿ ਜਿਨ੍ਹਾਂ ਦੀ ਆਪਣੇ ਨੀਂਦ ਨਹੀਂ ਪੂਰੀ ਹੁੰਦੀ ਉਹਨਾਂ ਦੇ ਸਰੀਰ ਦਾ ਆਮ ਤੌਰ 'ਤੇ ਕੋਰਟੀਸੋਲ ਲੈਵਲ ਹਾਈ ਹੁੰਦਾ ਅਤੇ ਜਿਹਦਾ ਕੋਰਟੀਸੋਲ ਲੈਵਲ ਹਾਈ ਅਤੇ ਉਹਦੇ ਆਪਣੇ ਜਿਹੜੀ ਫੈਟ ਡਿਪੋਜ਼ਿਟ ਹੈ ਸਰੀਰ 'ਚ ਅਤੇ ਉਹ ਵੱਧ ਜਾਂਦੀ ਹੈ। ਖਾਸ ਕਰਕੇ ਕਿ ਜੇ ਕਿਸੇ ਦੇ ਵੀ ਮਤਲਬ ਤੁਹਾਨੂੰ ਲੱਗਦਾ ਕਿ ਤੁਹਾਡਾ ਸਰੀਰ ਨੋਰਮਲ ਆ ਪਰ ਕਾਫੀ ਜ਼ਿਆਦਾ ਨਾ ਫੈਟ ਦੇ ਆਪਣੇ ਪੈਕਟ ਬਣੇ ਹੋਏ ਆ, ਜਾਂ ਹੋ ਸਕਦਾ ਢਿੱਡ ਦੇ ਦੁਆਲੇ ਹੋਵੇ ਜਾਂ ਵੱਖੀਆਂ ਦੇ ਦੁਆਲੇ ਜਾਂ ਹੈ ਨਾ ਇੱਧਰ ਲੱਕ ਦੇ ਉੱਪਰ, ਅਤੇ ਉਸ ਬੰਦੇ ਦੇ ਮੈਜੋਰਿਟੀ ਆਫ ਦਾ ਚਾਂਸਿਸ ਹੈ ਕਿ ਉਹਦੇ ਕੋਰਟੀਸੋਲ ਹਾਈ ਆ। ਅਤੇ ਕੋਰਟੀਸੋਲ ਵੱਖ-ਵੱਖ ਤਰੀਕਿਆਂ ਨਾਲ ਤਾਂ ਜਾਂਦੇ, ਪਰ ਉਹਨਾਂ ਨੂੰ ਥਾਂ ਲਿਆਉਂਦਾ ਇੱਕ ਤਰੀਕਾ ਨੀਂਦ ਵੀ ਆ। ਇੱਕ ਜਦੋਂ ਸਾਡੇ ਸਰੀਰ 'ਚ ਕੋਰਟੀਸੋਲ ਵੱਧ ਜਾਂਦਾ ਕਾਫੀ ਜ਼ਿਆਦਾ, ਅਤੇ ਇੱਕ ਨਾ ਹੋਰ ਹਾਰਮੋਨ ਹੁੰਦਾ ਗ੍ਰੇਲਿਨ, GHRELIN ਹਾਰਮੋਨ। ਉਹਦੇ ਨਾਲ ਇਹ ਹੁੰਦਾ ਕਿ ਉਹ ਸਾਡੀ ਭੁੱਖ ਅਤੇ ਕਰੇਵਿੰਗਸ ਵਧਾਉਂਦਾ। ਕਰੇਵਿੰਗ ਹੁੰਦਾ ਜਿੱਦਾਂ ਕਿ ਹੁੰਦਾ ਨਹੀਂ ਯਾਰ ਮੇਰਾ ਅੱਜ ਜਲੇਬੀਆਂ ਖਾਣ ਨੂੰ ਦਿਲ ਕਰਨ ਦਾ ਨਾਲ ਦੁੱਧ ਦਾ ਗਲਾਸ, ਕਿ ਚੰਗੀ ਚੀਜ਼ ਨਹੀਂ, ਕਰੇਵਿੰਗਾਂ ਮਾੜੀਆਂ ਚੀਜ਼ ਦੀਆਂ ਵੀ ਹੋ ਸਕਦੀਆਂ। ਅਤੇ ਜਿਹੜਾ ਆਪਣਾ ਜਦੋਂ ਕੋਰਟੀਸੋਲ ਥੱਲੇ ਜਾਂਦਾ, ਗ੍ਰੇਲਿਨ ਹਾਰਮੋਨ ਕਾਫੀ ਜ਼ਿਆਦਾ ਉੱਪਰ ਵੱਧ ਜਾਂਦਾ ਅਤੇ ਉਹਦੇ ਕਰਕੇ ਇਹ ਹੁੰਦਾ ਕਿ ਜੇ ਹੈ ਨਾ ਉਹਨੂੰ ਕਰੇਵਿੰਗਾਂ ਬੜੀਆਂ ਹੋ ਰਹੀਆਂ ਜਾਂ ਭੁੱਖ ਬਹੁਤ ਜ਼ਿਆਦਾ ਲੱਗ ਰਹੀ, ਅਤੇ ਉਹਦੇ ਨਾਲ ਫਿਰ ਸਾਡਾ ਜੇ ਕੋਈ ਫੈਟ ਯੂਜ਼ ਕਰਨ ਦੀ ਕੋਸ਼ਿਸ਼ ਕਰ ਰਿਹਾ ਅਤੇ ਉਹਦਾ ਜਿਹੜਾ ਗੋਲ ਆ ਜੋ ਕਿ ਭਾਰ ਘਟਾਉਣਾ ਔਖਾ ਹੋ ਜਾਂਦਾ ਅਚੀਵ ਕਰਨਾ। ਹੋਰ ਕਈ ਵਾਰੀ ਨਾ ਅਸੀਂ ਵਾਹਵਾ ਗਲਤੀਆਂ ਜਿਹੀਆਂ ਕਰ ਲਈਦੀਆਂ ਆਪਣੇ ਜਿੱਦਾਂ ਰੋਜ਼ ਦੀ ਰੂਟੀਨ 'ਚ ਜਿਹੜੀਆਂ ਆਪਾਂ ਕਾਫੀ ਜਾਣੇ, ਮੈਂ ਵੀ ਉਹਨਾਂ 'ਚ ਇੱਕ, ਕਿ ਜੋ ਆਪਾਂ ਗਲਤ ਕਰ ਰਹੇ ਹਾਂ ਆਪਣੇ ਸਰੀਰ ਨਾਲ, ਜੋ ਸਾਡੀ ਸਲੀਪ ਸਕੈਜੂਲ ਖਰਾਬ ਕਰ ਰਿਹਾ। ਜਿਵੇਂ ਇੱਕ ਅੱਜ ਕੱਲ੍ਹ ਅਸੀਂ ਫੋਨ ਬਹੁਤ ਜ਼ਿਆਦਾ ਵਰਤ ਰਹੇ ਹਾਂ ਕਿ ਰਾਤ ਨੂੰ ਵੀ ਹੈ ਨਾ ਆਪਾਂ ਕੋਈ YouTube ਇੰਸਟਾਗ੍ਰਾਮ 'ਤੇ ਉਂਗਲਾਂ ਮਾਰੀ ਜਾਈਦੀਆਂ, ਅਤੇ ਉਹਦੇ ਨਾਲ ਇਹ ਹੈ ਕਿ ਜਦੋਂ ਤੁਹਾਨੂੰ ਬਹੁਤ ਜ਼ਿਆਦਾ ਆਪਣੀ ਬਲੂ ਲਾਈਟ ਮਿਲ ਰਹੀ ਆ ਆਪਣੇ ਸਕਰੀਨ ਤੋਂ, ਅਤੇ ਤੁਹਾਡਾ ਜਿਹੜਾ ਆਪਣੇ ਮੈਲਾਟੋਨਿਨ ਆ ਸਰੀਰ ਦਾ ਉਹ ਬਹੁਤ ਜ਼ਿਆਦਾ ਘੱਟ ਜਾਏਗਾ। ਜਿਹੜਾ ਮੈਲਾਟੋਨਿਨ ਆ ਉਹ ਬਹੁਤ ਜ਼ਰੂਰੀ ਹੁੰਦਾ ਵਧੀਆ ਨੀਂਦ ਦੇਣ ਨੂੰ। ਕਈ ਤੁਸੀਂ ਦੇਖਿਆ ਹੈਗਾ ਕਈ ਲੋਕ ਮੈਲਾਟੋਨਿਨ ਦੀ ਗਮੀ ਜੀ ਖਾਂਦੇ ਜਾਂ ਗੋਲੀਆਂ ਖਾਂਦੇ ਆ ਜੋ ਉਹਨਾਂ ਨੂੰ ਨੀਂਦ ਲਿਆਉਣ 'ਚ ਮਦਦ ਕਰਦੀ ਆ, ਪਰ ਜਿਹੜਾ ਮੈਲਾਟੋਨਿਨ ਨੂੰ ਰਿਡਿਊਸ ਕਰਦਾ ਉਹ ਹੈ ਕਿ ਜਿਹੜੇ ਬਲੂ ਲਾਈਟ ਡਿਵਾਈਸਿਸ। ਅਤੇ ਇਸ ਕਰਕੇ ਕੋਸ਼ਿਸ਼ ਕਰੋ ਕਿ ਜਦੋਂ ਆਪਾਂ ਸੌਣਾ ਤਾਂ ਘੰਟਾ ਕੁ ਪਹਿਲਾਂ ਆਪਣੇ ਨਾ ਫੋਨ ਕੰਪਿਊਟਰ ਜਾਂ ਆਪਣੇ TV ਵਗੈਰਾ ਬੰਦ ਕਰ ਦਿਓ।
ਜੇ ਨਹੀਂ ਯਕਦਮ ਨੀਂਦ ਆਉਂਦੀ ਤੇ 4 ਜਣੇ ਹੋ ਕੇ ਇਕੱਠੇ ਜਾਂ ਹੈ ਨਾ, ਜਿੱਦਾਂ ਕੋਈ ਹਸਬੈਂਡ ਵਾਈਫ ਆ ਤੇ ਗੱਪਾਂ-ਸ਼ੱਪਾਂ ਮਾਰ ਲਓ ਜਾਂ ਉਹਦੇ ਨਾਲ ਕੋਈ ਨਿਆਣਿਆਂ ਨਾਲ ਖੇਡ ਲਓ ਕਿ ਜਿਹੜਾ ਸਕਰੀਨ ਤੋਂ ਟਾਈਮ ਆਫ ਹੋ ਜੇ ਆਪਣਾ। ਤੇ ਇੱਕ ਇਹ ਕਿ ਸੌਣ ਤੋਂ ਪਹਿਲਾਂ ਬਰੱਸ਼ ਤੇ ਸ਼ਾਵਰ ਜ਼ਰੂਰ ਲਿਆ ਕਰੋ। ਗਰਮ ਪਾਣੀ ਦਾ ਜਿਹੜਾ ਸ਼ਾਵਰ ਹੈ ਤੇ ਉਹਦੇ ਨਾਲ ਹੁੰਦਾ ਕਿ ਆਪਣਾ ਇੱਕ ਤਾਂ ਸਰੀਰ ਸਾਫ਼ ਜਿਹਾ ਹੋ ਜਾਂਦਾ, ਇੱਕ ਆਪਾਂ ਨੂੰ ਹੌਲਾ-ਹੌਲਾ ਮਹਿਸੂਸ ਹੁੰਦਾ, ਜਿੱਦਾਂ ਰਿਲੈਕਸਡ ਫੀਲ ਹੁੰਦਾ ਜਦੋਂ ਆਪਾਂ ਸ਼ਾਵਰ ਵਗੈਰਾ ਲਈਏ। ਤੇ ਉਹਦੇ ਨਾਲ ਇਹ ਹੈ ਕਿ ਜਦੋਂ ਆਪਾਂ ਕੋਈ ਹੈ ਨਾ ਆਪਣੇ ਕੋਈ ਚਿਪਚਿਪਾਹਟ ਨਹੀਂ ਜਾਂ ਬੰਦਾ ਸਾਫ਼ ਸੁਥਰਾ ਹੈ ਤੇ ਜਦੋਂ ਲੰਮੇ ਵੀ ਪੈਂਦਾ ਮੰਜੇ ਤੇ ਇਟ ਹੈਲਪਸ ਲਾਈਕ ਇਫ ਜੇ ਤੁਸੀਂ ਰਿਲੈਕਸਡ ਹੋ ਤੇ ਜਦੋਂ ਲੰਮੇ ਪਵੋਗੇ ਹੈ ਨਾ, ਨਹਾਤੇ ਧੋਤੇ ਸਾਫ਼ ਸੁਥਰੇ ਤੇ ਨੀਂਦ ਆਉਣ 'ਚ ਮਦਦ ਮਿਲੇਗੀ। ਇੱਕ ਹੁੰਦਾ ਕਈ ਵਾਰੀ ਨਾ ਅਸੀਂ ਜਿਹੜਾ ਕਮਰਿਆਂ ਦਾ ਟੈਂਪਰੇਚਰ ਜੇ ਏਸੀ ਵਗੈਰਾ ਵਰਤਦੇ ਹਾਂ ਤਾਂ ਥੋੜ੍ਹਾ ਜ਼ਿਆਦਾ ਗਰਮ ਕਰ ਦਿੰਦੇ ਜਾਂ ਸਿਆਲਾਂ 'ਚ ਹੀਟ ਵਰਤੀ ਦੀ ਜ਼ਿਆਦਾ ਗਰਮ ਕਰ ਦਿੰਦੇ। ਜਦੋਂ ਅਸੀਂ ਜ਼ਿਆਦਾ ਗਰਮ ਰੱਖੀਏ ਕਿਸੇ ਚੀਜ਼ ਦਾ ਟੈਂਪਰੇਚਰ, ਖਾਸ ਕਰਕੇ ਰੂਮ ਟੈਂਪਰੇਚਰ, ਤੇ ਸਲੀਪ ਆਪਣੀ ਜਿਹੜੀ ਨੀਂਦ ਆਉਣੀ ਔਖੀ ਹੋ ਜਾਂਦੀ ਹੈ। ਤੇ ਇਸ ਕਰਕੇ ਕੋਸ਼ਿਸ਼ ਕਰਿਆ ਕਰੋ ਕਿ ਯਾਰ ਆਪਣੇ ਨਾ ਥੋੜ੍ਹਾ ਜਿਹਾ ਠੰਡਾ, ਇਹ ਨਹੀਂ ਕਿ ਐਵੇਂ ਰਾਤ ਨੂੰ ਸਾਰੀ ਹੈ ਨਾ ਕੰਬਦੇ ਫਿਰ ਉਹ ਬੰਦਾ ਅਗਲੇ ਦਿਨ ਬੁਖਾਰ ਹੋ ਜੇ, ਪਰ ਥੋੜ੍ਹਾ ਜਿਹਾ ਠੰਡਾ। ਜਿਵੇਂ ਹੁਣ ਮੈਨੂੰ ਸੈਲਸੀਅਸ ਦਾ ਨਹੀਂ ਚੇਤਾ, ਪਰ ਜੇ ਫੈਰਨਹਾਈਟ 'ਚ ਆ ਕਿ ਜੇ ਆਪਣੇ 72 71 ਆ ਤੇ ਉਹਦੇ ਨਾਲ ਇਹ ਹੁੰਦਾ ਥੋੜ੍ਹਾ ਜਿਹਾ ਚਿਲੀ ਹੋ ਜਾਂਦਾ ਤੇ ਨੀਂਦ ਸੌਖੀ ਆ ਜਾਂਦੀ। ਜੇ ਜ਼ਿਆਦਾ ਆਪਾਂ ਗਰਮ ਕਰੀਏ ਤੇ ਨੀਂਦ ਥੋੜ੍ਹੀ ਜਿਹੀ ਔਖੀ ਆਉਂਦੀ। ਇੱਕ ਨਾ ਰਾਤ ਨੂੰ ਕਈ ਵਾਰੀ ਇੱਦਾਂ ਹੁੰਦਾ ਆਪਣੇ ਕਿ ਕਈਆਂ ਨੂੰ ਨੀਂਦ ਆ ਜਾਂਦੀ ਆ ਪਰ ਉੱਠਦਾ ਬੰਦਾ ਬੜੀ ਵਾਰੀ ਆ ਰਾਤ ਨੂੰ 2-2 3-3 ਵਾਰੀ। ਤਾਂ ਉਹਦੀ ਮੁੱਖ ਕਾਰਨ ਇਹ ਹੈ ਕਿ ਜੇ ਤੁਸੀਂ ਕੋਈ ਕੌਫੀ ਚਾਹ ਪੀਂਦੇ ਹੋ ਜਿਹਦੇ ਵਿੱਚ ਕੈਫੀਨ ਹੁੰਦੀ ਹੈ, ਤੇ ਕੈਫੀਨ ਹੁੰਦਾ ਕਿ ਤੁਹਾਨੂੰ ਜਗਾਉਣ ਵਾਲੀ ਆ ਆਪਣੇ ਸਵਾਉਣ ਵਾਲੀ ਚੀਜ਼ ਨਹੀਂ ਆ। ਤੇ ਜੇ ਹੈ ਨਾ ਆਪਾਂ ਚਾਹ ਵਗੈਰਾ ਜਾਂ ਉਹ ਪੀਤਾ ਆਪਣੇ ਕੌਫੀ ਵਗੈਰਾ ਪੀਤੀ ਹੈ, ਤੇ ਉਹਦੇ ਨਾਲ ਇਹ ਹੋਏਗਾ ਕਿ ਜਿਹੜੀ ਸਾਡੇ ਸਰੀਰ ਦੀ ਨੀਂਦ ਆ ਉਹ ਇੱਕ ਵਾਰੀ ਪੂਰੀ ਨਹੀਂ ਹੋ ਸਕੀ। ਜੇ ਅਸੀਂ ਸੌਂਦੇ ਵੀ ਹਾਂ ਤਾਂ ਸਾਡਾ ਉਹ ਕੈਫੀਨ ਜਿਹੜਾ ਉਹਦਾ ਅਸਰ ਹੈ ਤੇ ਉਹ ਤੁਹਾਨੂੰ ਜਗਾਉਣ ਦੀ ਕੋਸ਼ਿਸ਼ ਕਰੇਗਾ ਥਰੂ ਆਊਟ ਦਾ ਨਾਈਟ। ਕਈ ਵਾਰੀ ਉਹਦੇ ਕਰਕੇ ਹੁੰਦਾ ਕਿ 2-2 3-3 ਵਾਰੀ ਬੰਦਾ ਉੱਠਦਾ। ਇੱਕ ਜੇ ਅਸੀਂ ਕੋਈ ਭਾਰੀ ਚੀਜ਼ ਜਾਂ ਤਲੀ ਚੀਜ਼ ਖਾ ਲੈਂਦੇ ਹਾਂ, ਉਹਦੇ ਨਾਲ ਇਹ ਹੁੰਦਾ ਕਿ ਸਾਡੇ ਉਹ ਐਸੀਡਿਟੀ ਹੋ ਜਾਂਦੀ, ਜਿੱਦਾਂ ਗੈਸ ਹੋ ਜਾਂਦੀ ਢਿੱਡ ਦੇ ਵਿੱਚ ਕਾਫੀ। ਤੇ ਜੇ ਗੈਸ ਹੋ ਜਾਏਗੀ ਤੇ ਉਹਨੇ ਵੀ ਤੁਹਾਨੂੰ ਸੌਣ ਨਹੀਂ ਦੇਣਾ ਕਿ ਕੁਛ ਨਾ ਕੁਛ ਢਿੱਡ 'ਚ ਚੱਲਣ ਦਿਆ, ਢਿੱਡ ਰਿਲੈਕਸ ਨਹੀਂ ਜਾਂ ਕੋਈ ਡਕਾਰ ਆਉਣ ਦੇ ਤੇ ਇੱਕ ਉੱਠ ਜਾਂਦਾ ਉਹਦੇ ਨਾਲ। ਇੱਕ ਹੁੰਦਾ ਕਿ ਆਪਣੇ ਆਵਾਜ਼ ਕੋਸ਼ਿਸ਼ ਕਰੋ ਕਿ ਕਮਰੇ 'ਚ ਨਾ ਹੋਵੇ, ਕਿ ਜੇ ਹੈ ਨਾ ਆਪਣੇ ਕਈ ਵਾਰੀ ਹੁੰਦਾ ਕਿ ਬਾਰੀ ਬੂਰੀ ਖੁੱਲ੍ਹੀ ਹੋਵੇ ਤੇ ਵਾਹਵਾ ਰੌਲਾ ਆਈ ਜਾਂਦਾ। ਕੋਸ਼ਿਸ਼ ਕਰੋ ਜਾਂ ਉਹਨੂੰ ਹੈ ਨਾ ਤੁਸੀਂ ਪਰਦਾ ਦੇ ਦਿਓ ਜਾਂ ਬਾਰੀ ਬੰਦ ਕਰ ਦਿਓ ਜਾਂ ਪਿਛਲੇ ਕਮਰੇ 'ਚ ਸੌਂ ਜਾਓ ਕਿ ਜਿੱਥੇ ਆਵਾਜ਼ ਨਾ ਹੋਵੇ ਤੇ ਨਾ ਹੀ ਰੋਸ਼ਨੀ ਜ਼ਿਆਦਾ ਹੋਵੇ। ਉਹਦੇ ਨਾਲ ਆਪਣੀ ਨੀਂਦ ਆਉਣੀ ਥੋੜ੍ਹੀ ਸੌਖੀ ਹੋ ਜਾਂਦੀ। ਇੱਕ ਹੋਰ ਟਿਪ ਜਿਹੜੀ ਮੇਰੇ ਨਾਲ ਵੀ ਕਾਫੀ ਵਾਪਰਦੀ ਹੈ, ਕਈ ਵਾਰੀ ਨਾ ਇੱਦਾਂ ਹੁੰਦਾ ਕਿ ਆਪਾਂ ਸਾਰਾ ਕੁਛ ਕਰ ਲਿਆ, ਆਪਾਂ ਲੰਮੇ ਪਏ ਮੰਜੇ 'ਤੇ ਤੇ ਆਪਣਾ ਦਿਮਾਗ ਹੀ ਚੱਲੀ ਜਾ ਰਿਹਾ, ਬੰਦਾ ਕੋਈ ਸੋਚੀ ਜਾ ਰਿਹਾ, ਕੰਮ ਦੀ ਸੋਚ ਰਿਹਾ ਜਾਂ ਪਰਿਵਾਰ ਦੀ ਸੋਚ ਰਿਹਾ, ਇੱਦਾਂ ਮਤਲਬ ਖਿਆਲਾਂ 'ਚ ਹੀ ਇੱਕ ਤੋਂ ਬਾਅਦ ਇੱਕ ਖਿਆਲ ਆਈ ਜਾਂਦਾ। ਤੇ ਉਹਦੇ ਨਾਲ ਵੀ ਹੈ ਨਾ ਜੇ ਆਪਾਂ ਸੋਚੀ ਜਾਵਾਂਗੇ ਕਿਤੇ ਨਾ ਕਿਤੇ ਦਿਮਾਗ ਭੱਜਣ ਦਿਆ ਤੇ ਆਪਾਂ ਨੂੰ ਨੀਂਦ ਤੇ ਆਉਣੀ ਨਹੀਂ ਫਿਰ ਉਹਦੇ ਨਾਲ, ਹੈ ਨਾ। ਤੇ ਜਿਹੜੀ ਚੀਜ਼ ਮੈਂ ਕਰਦਾ ਕਿ ਜਿਹੜੀ ਮੇਰੇ ਕੰਮ ਆਈ ਤੇ ਹੋ ਸਕਦਾ ਕਿ ਤੁਹਾਡੇ ਵੀ ਆ ਜੇ, ਕਿ ਮੈਂ ਨਾ ਸੌਣ ਲੱਗੇ ਜਾਂ ਤੇ ਜਿੱਦਾਂ YouTube ਵਗੈਰਾ 'ਤੇ ਰੇਨ ਮਿਊਜ਼ਿਕ, ਜਿਹੜੀ ਬਾਰਿਸ਼ ਦਾ ਆਵਾਜ਼ ਸਿਰਫ, ਜਾਂ ਕੋਈ ਜੰਗਲਾਂ 'ਚ ਜਿਹੜੀ ਟੀਂ ਦੀ ਹੈ ਨਾ ਪੰਛੀਆਂ ਦੀ ਆਵਾਜ਼, ਜਾਂ ਫਿਰ ਆਪਣੇ ਫਲੂਟ ਮਿਊਜ਼ਿਕ ਕਿ ਜਿਹੜਾ ਬਾਂਸਰੀ ਜੀ ਵਜਾਉਂਦੇ ਬੜੀ ਨੇਚਰ ਦੇ ਵਿੱਚ ਕਿਸੇ ਝਰਨੇ ਦੇ ਲਾਗੇ, ਕਿ ਕੋਈ ਮਿੱਠੀ ਜਿਹੀ ਆਵਾਜ਼ ਹੋਵੇ, ਬਹੁਤੀ ਜ਼ਿਆਦਾ ਨੇ, ਬਿਲਕੁਲ ਲੋ ਜੀ ਆਪਣੇ ਵੋਲੀਊਮ 'ਤੇ। ਅਤੇ ਉਹ ਫਿਰ ਹੁੰਦਾ ਕਿ ਬੰਦਾ ਉਹਦੇ ਵੱਲ ਧਿਆਨ ਦੇਣਾ ਸਟਾਰਟ ਕਰ ਦਿੰਦਾ। ਜਿੱਦਾਂ ਮੈਨੂੰ ਫਲੂਟ ਮਿਊਜ਼ਿਕ ਬੜਾ ਵਧੀਆ ਲੱਗਦਾ ਕਿ ਬੰਦਾ ਬਾਂਸਰੀ ਜੀ ਦੀ ਹੈ ਨਾ ਆਪਣੇ ਮਿਊਜ਼ਿਕ 'ਤੇ ਧਿਆਨ ਦੇਣਾ, ਅਤੇ ਜਿਹੜੇ ਦੂਜੇ ਦਿਮਾਗ ਆ ਅਤੇ ਉਹਨਾਂ ਤੋਂ ਹਟ ਜਾਂਦਾ ਖਿਆਲ, ਅਤੇ ਉਹਦੇ ਨਾਲ ਨੀਂਦ ਆਉਣ 'ਚ ਵੀ ਥੋੜ੍ਹਾ ਜਿਹਾ ਫਰਕ ਮਿਲਦਾ। ਅਤੇ ਇਸ ਕਰਕੇ ਹੁਣ ਮੈਂ ਕਨਕਲੂਡ ਕਰਦਾ ਇਹ ਵੀਡੀਓ ਨੂੰ ਕਿ ਆਪਣੇ ਜਿਵੇਂ ਨਹਾ ਕੇ ਹੈ ਨਾ ਇੱਕ ਸ਼ਾਵਰ ਲਓ, ਇੱਕ ਕਿ ਆਪਣੇ ਜਿਹੜੇ ਡਿਵਾਈਸ ਵਗੈਰਾ ਬੰਦ ਕਰ ਦਿਓ, ਕੋਈ ਭਾਰੀ ਚੀਜ਼ ਨਾ ਖਾਵੋ ਸੌਣ ਤੋਂ ਪਹਿਲਾਂ, ਕੌਫੀ ਵਗੈਰਾ ਨਾ ਪੀਓ, ਅਤੇ 7 ਤੋਂ 8 ਘੰਟੇ ਨੀਂਦ ਕੋਸ਼ਿਸ਼ ਕਰਿਆ ਕਰੋ ਕਿ ਆਪਣੀ ਇੰਨੀ ਕੁ ਪੂਰੀ ਹੋ ਜਾਵੇ। ਜੇ ਬੱਚੇ ਆ ਛੋਟੇ ਤਾਂ ਉਹਨਾਂ ਨੂੰ ਸਾਡੇ ਤੋਂ ਵੀ ਜ਼ਿਆਦਾ ਚਾਹੀਦੀ ਆ, ਅਤੇ ਉਹਨਾਂ ਨੂੰ ਜਿਵੇਂ ਡਿਪੈਂਡ ਔਨ ਦੀ ਏਜ, ਸਮਟਾਈਮ ਇਟ ਕੁਡ ਬੀ 9 hours or 11 hours, ਅਤੇ ਉਹ ਜ਼ਿਆਦਾ ਚਾਹੀਦੀ ਅਤੇ ਉਹਨਾਂ ਨੂੰ ਨੀਂਦ ਓਨੀ ਪ੍ਰੋਵਾਈਡ ਕੀਤੀ ਜਾਵੇ। ਅਤੇ ਇੱਕ ਨਾ ਕਈ ਵਾਰੀ ਆਪਣੇ ਇੱਕ ਹੁੰਦਾ ਸਰੀਰ 'ਚ ਮੈਗਨੀਸ਼ੀਅਮ, ਕਈਆਂ ਦੇ ਮੈਗਨੀਸ਼ੀਅਮ ਘੱਟ ਹੋਵੇ ਅਤੇ ਉਹਨੂੰ ਵੀ ਨੀਂਦ ਆਉਣ 'ਚ ਥੋੜ੍ਹੀ ਔਖ ਹੁੰਦੀ, ਅਤੇ ਇੱਕ ਕਾਫੀ ਜ਼ਿਆਦਾ ਪ੍ਰਸਕ੍ਰਾਈਬ ਕੀਤੀ ਜਾਂਦੀ ਹੈ ਜਦੋਂ ਵੀ ਕਿਸੇ ਨੂੰ ਨੀਂਦ ਦੀ ਕਮੀ ਹੋਵੇ, ਆਪਣੇ ਮੈਗਨੀਸ਼ੀਅਮ ਟੈਬਲੇਟਸ। ਇਹ ਤੁਸੀਂ ਕਿਤੋਂ ਵੀ ਲੈ ਸਕਦੇ ਹੋ, ਕਿਤੇ ਫਾਰਮੇਸੀ ਜਾਂ ਐਮਾਜ਼ੋਨ ਤੋਂ। ਇਹ ਦਵਾਈ ਨਹੀਂ, ਇਹ ਸਪਲੀਮੈਂਟ ਆ, ਜਿਵੇਂ ਮਲਟੀਵਾਈਟਾਮਿਨ ਨਹੀਂ ਹੁੰਦਾ ਜਾਂ ਫਿਸ਼ ਓਇਲ, ਉੱਦਾਂ ਹੀ ਮੈਗਨੀਸ਼ੀਅਮ। ਅਤੇ ਜੇ ਤੁਹਾਨੂੰ ਨਹੀਂ ਆਉਂਦੀ ਤਾਂ ਉਹ ਰਾਤ ਨੂੰ ਸੌਣ ਲੱਗੇ ਇੱਕ ਮੈਗਨੀਸ਼ੀਅਮ ਦੀ ਗੋਲੀ ਖਾ ਕੇ, ਨਿਆਣੇ ਨਾ ਖਾਇਓ, ਸਿਰਫ ਸਿਆਣੇ,
ਤੇ ਉਹਦੇ ਨਾਲ ਵੀ ਕਾफ़ੀ ਮਦਦ ਮਿਲਦੀ। ਪਰ ਉਹ ਖਾਣ ਤੋਂ ਪਹਿਲਾਂ ਤੁਸੀਂ ਇੱਕ ਵਾਰੀ ਆਪਣੇ ਡਾਕਟਰ ਨਾਲ ਕਰ ਲਿਓ ਗੱਲ ਕਿ ਡਾਕਟਰ ਸਾਹਿਬ ਮੈਂ ਹੈ ਨਾ ਮੈਗਨੀਸ਼ੀਅਮ ਖਾ ਸਕਦਾ ਕੋਈ ਮੇਰੇ ਇਹਦੇ 'ਤੇ ਜਾਂ ਕੋਈ ਵਾਰੀ ਸਾਨੂੰ ਹੋਰ ਹੈਲਥ ਇਸ਼ੂਜ਼ ਹੁੰਦੇ ਆ ਜਿਹਦੇ ਨਾਲ ਹੈ ਨਾ ਉਹ ਅਵੋਇਡ ਹੁੰਦੀ ਹੈ, ਤਾਂ ਉਹ ਇੱਕ ਵਾਰੀ ਕਨਫਰਮ ਕਰ ਲਿਓ। ਤੇ ਪਰ ਕਾफ़ੀ ਜ਼ਿਆਦਾ ਮਦਦ ਮਿਲਦੀ ਉਹਦੀ ਮੈਗਨੀਸ਼ੀਅਮ ਦੀ ਵੀ ਨੀਂਦ 'ਤੇ। ਤੇ ਇਹਦੇ ਨਾਲ ਹੀ ਤੁਸੀਂ ਮੈਨੂੰ ਦਿਓ ਇਜਾਜ਼ਤ, ਤੇ ਮੈਂ ਅਗਲੇ ਹਫ਼ਤੇ ਵੀ ਤੁਹਾਡੇ ਲਈ ਕੋਈ ਸੋਹਣਾ ਜਿਹਾ ਟੌਪਿਕ ਲੈ ਕੇ ਆਉਣਾ ਜਿਹਦੇ ਨਾਲ ਹੈ ਨਾ ਆਪਣੀ ਤੰਦਰੁਸਤੀ ਜਾਂ ਆਪਣੀ ਜ਼ਿੰਦਗੀ 'ਚ ਕੋਈ ਸੁਧਾਰ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।